रहाओ जैते उपजी तही समानी यह विद विसरी तभी। देखो असली विद की है छुट्टन की, क्योंकि छुट्टन की विधि विसरी हुई है सारे नु, जोगी नु भी विसरी हुई है, पंडित नु भी विसरी हुई है, बैरागी नु भी विसरी हुई है, सन्यासी नु भी विसरी हुई है, उदासी नु भी विसरी हुई है, और मुसलमान नु भी विसरी हुई है। विधि की है जैते उपजी नहीं समानी, नहीं समानी, जड़ी चीज जिथो पैदा होंगी होंगी उथे समाती होंगी है, जाके हवा जिथो पैदा हुई हुई है जितने ने समाना उथे जाके समा। सृष्टि पैदा हुई हुई है ना, जितो पैदा हुई है समाऊगी उस जाके, जितने रचना खत्म हुई अपने मूल च समाऊगी जाके, एवं आत्मा जितो पैदा हुई है अपने मूल च समाऊगी जाके, बदल समुद्र जो पैदा होंगे हड़ लिया दिता, अगर समुद्र जो जाके समुद्र फिर हड़ हड़ इथे धोना तबाही बचा चलिया जाता है, धरती से कोई नहीं रोक सकता पानी न, समुद्र जाके फिर टिक जाता, समुद्र सामने फिर समुद्र कहता आ जा आ जा आ जा, वो उधर जाके टिक जाता चुप करके, पैदा ही उथे होया है टिकना ही उथे जाके है, मन अपने मूल के बिना टिक नहीं सकता कितने, ये मतलब है ना, जहां तो उपजी तही समानी, जे मन टिकूगा जिथो पैदा होया उथे टिकूगा, ये विधि बिसरी तब ही, ये विधि नहीं याद किसी नु, ये विधि का ज्ञान नहीं है, ये ना समाना कितने जाके है, ये विधि कोई है छुट्टन की, जै तो उपजी तही समानी, यह विधि बिसर गई भाई सारे नु, यह विधि लिखी सी वेद विच, इहदे बाद भी लिखते रहे ने, कौन नारद बचन यही विधि दस रहे सी, कबीर कह नारद बचन ब्यास कहता है, ब्यास भी यही विधि का प्रचार करते रहे ने, जिन्हें भी ब्यास हुए ने, नारद बचन ब्यास कहता है सुख को पूछो जाई, सुखदेव स्वामी ने भी सारा प्रचार किया, यह कहने गुरु नानक के पहले बते नहीं सी, कबीर गुण कितों आ गई फिर, कबीर का गुरु नानक पहला होया गुण कितों आ गई, असा सिखी का सारा इन्होंने नास्ता मारिया, इन्होंने प्रचार उल्ट करता, भी गुरु नानक ने पहला सिखी थी ही नहीं, कितों आ गई है आ कितों गई कि आई, गुरु नानक कहते नहीं कहना मैं लिया कितों लिया है, वो तो कहना नहीं, वो तो कहना शब्द गुरु है, उपदेश मिले मैनु कितों, शब्द गुरु सुर तुम जेला उ कह रहा उपदेश है, उपदेश तक तो मिलता होंगे ना, तुम कितों बना बना लिया, इरा ने खुट्टी नीयत ना प्रचार किया सिखा ने, खुट्टी नीयत ना, या नीच पहले ही खोट आ जाया, रिजल्ट है जोड़ा हम रविदास आले अड्ड होए फिरते हैं, या कबीर आले संतुष्ट नहीं हैं, भगतों के जन्म दिन नहीं मनाते, गुरुओं के मनाते, खोट है नीयत दे विच, उन्होंने कहना होए तेरे दासन दास आए परमेश्वर, जेने तेरे दास पहले ने सतो मैं उन्होंने दास हाँ, गुरबाणी यह कहती है, तुसी एक दिन कही है गल, जे नहीं कही तो थोड़ी नीयत खोट है, जे गल कहने रविदास अरे थोड़े नाल रहिंदे कबीरपंथी थोड़े नाल लगदे, जुड़दे तां जे सच बोलदे, जुड़दे तां जे ईमानदार हुंदे, ओ बेईमानी दा तुहाडे विच है, इहदी आ प्रचार करके दुनिया दे राज कर लिए, तुसी कर लोगे राज, खोटिया नूं नहीं राज मिल दिंदा, खोटे तां सिक्के बाहर कढ दिंदे ने, खोटे सुटिए बार बार, खोटे तां परमेश्वर दी दरगाह भी प्रमाण नहीं हन, खोटे खोट भरी फिरदे अंदर, नफरत नफरत भरी फिरदे अंदर, नफरत कद कर दे लो तुहानू, थोड़े अंदर नफरत है तां कर दे ने, ते जो शेरा बीजूगा नफरत उही जमनी है, असी नफरत जे साडे अंदर है तो दूआ करूगा, ए विधि विसर गई जै ते उपजी तह समानी, यह भी तो विसरी तब ही, बस फिर बिसरी हुई है विधि, ज्यादा बिसरी विधि है, बिसरते बाद आ शुरू होगी दो विधि,
ਹੁਣ ਵੀ ਵਿਸਰੀ ਹੋਈ ਹੈ ਵਿਧੀ। ਹੁਣ ਤਾਂ ਗੁਰੂ ਨਾਨਕ ਦੇ ਚਰਨਾਂ ਦਾ ਨਿਵਾਸ ਹੈ, ਗੁਰੂ ਅਮਰਦਾਸ ਦੇ ਚਰਨਾਂ ਦਾ ਨਿਵਾਸ ਹੈ, ਬਸ ਪਰਮੇਸ਼ਰ ਛੱਡਤਾ। ਜੈ ਤੇ ਉਪਜੀ ਤੈਸਮਾਨੀ ਵਾਲੀ ਗੱਲ ਭੁੱਲ ਗਏ, ਪਤਾ ਹੀ ਨਹੀਂ ਗੱਲ ਕੀ ਹੈ। ਗੁਰੂ ਨੇ ਚਰਨਾਂ ਦਾ ਨਿਵਾਸ, ਉਹਨਾਂ ਨੇ ਜਿਹਦੇ ਚਰਨਾਂ ਨਿਵਾਸ ਕੀਤਾ, ਪਹਿਲਾਂ ਉਹ ਪੁੱਛੋ, ਗੁਰਬਾਣੀ ਤੇ ਪੁੱਛੋ। ਬਾਣੀ ਗੁਰੂ ਇਹਨੂੰ ਮੰਨਦੇ ਨੇ, ਗੁਰੂ ਇਹਨੂੰ ਮੰਨਦੇ ਨੇ, ਮਰਜ਼ੀ ਆਪਣੀ ਦੇ ਗੱਲਾਂ ਆਪਣੀ ਮਰਜ਼ੀ ਦੀਆਂ ਕਰਦੇ ਨੇ, ਅਰਦਾਸ ਆਪਣੀ ਮਰਜ਼ੀ ਦੀਆਂ ਕਰਦੇ ਨੇ। ਇੱਥੇ ਦੱਸੋ ਕਿੱਥੇ ਲਿਖਿਆ ਹੈ ਇਹ ਗੱਲ, ਜਿਹੜੀ ਅਰਦਾਸ ਤੁਸੀਂ ਕਰਦੇ ਹੋ ਸਾਬਤ ਕਰੋ ਗੁਰਬਾਣੀ ਕਿੱਥੇ ਲਿਖਿਆ। ਇੱਥੇ ਵੀ ਨੀਅਤ ਦੇ ਵਿੱਚ ਖੋਟ ਹੈ, ਇੱਥੇ ਵੀ ਪਤਾ ਲੱਗਦਾ ਨੀਅਤ ਖੋਟੀ ਹੈ। ਖੋਟੇ ਤਾਂ ਬਾਹਰ ਕੱਢੇ ਸੀ ਇਹ ਨਾ ਰੱਖਿਆ, ਸੱਚਖੰਡ ਗੁਰਦੁਆਰਾ ਲਿਆ ਉੱਥੇ ਖੋਟ, ਸੱਚਖੰਡ ਤਾਂ ਖੋਟ ਬਣੀ ਦਿੱਤੀ ਕਿਸੇ ਨੇ, ਜਿੱਥੇ ਸੱਚਖੰਡ ਆ ਉੱਥੇ ਖੋਟ ਹੈ ਜ਼ਿਆਦਾ। ਆਹ ਕਲੇਰ ਵਾਲਿਆਂ ਨੇ ਸੱਚਖੰਡ ਰੱਖਿਆ ਉੱਥੇ ਖੋਟ ਹੈ ਜ਼ਿਆਦਾ, ਮੂਰਤੀ ਪੂਜਾ ਉਹ ਕਰਦੇ ਨੇ, ਉਹ ਤਾਂ ਤਕੜੇ ਹੋ ਕੇ ਗੱਲ ਦੱਸਦੇ ਵਾਲੇ ਨੇ ਹਟਾਇਆ, ਨਹੀਂ ਤਾਂ ਉਹ ਹੁਣ ਮੂਰਤੀ ਮੂਰਤੀ ਬਣਾ ਦਿੰਦੇ। ਪੰਡਿਤ ਗੁਣੀ ਸੂਰ ਹਮ ਦੰਦ ਇਹ ਕਾਏ ਵੱਡ ਹਮੀ, ਇਹ ਜਿਹੜੇ ਨੇ ਪੰਡਿਤ ਨੇ, ਪੰਡਿਤ ਗੁਣੀ ਗਿਆਨੀ ਨੇ, ਇਹੀ ਕਾਏ ਵੱਡ ਹਮੀ ਸੂਰ ਹਮ ਦੰਦ। ਸੂਰ ਕਈ ਜਗ੍ਹਾ ਜਿਹੜੇ ਨੇ ਨਾ ਰਾਜੇ, ਇਹਨਾਂ ਦੇ ਅਵਤਾਰ ਨੇ ਨਾ, ਜਿਵੇਂ ਕ੍ਰਿਸ਼ਨ ਹੈ, ਰਾਮ ਚੰਦਰ ਹੈ, ਇਹ ਸੂਰਜ ਆ ਜਾਂਦੇ ਨੇ ਨਾ, ਜਿਹਨੇ ਰਾਵਣ ਮਾਰਿਆ ਇਹ ਕੀਤਾ ਉਹ ਕੀਤਾ, ਇਹਨਾਂ ਨੂੰ ਮੰਨੀ ਬੈਠੇ ਨੇ ਵੀ ਇਹ ਕਹਿੰਦੇ ਅਸੀਂ ਹੋਈਆਂ ਜੀ, ਬਾਹਰ ਰੱਬ ਰੁਬ ਕੋਈ ਨੀ ਹੈਗਾ ਭਾਈ, ਪਰਮਾਤਮਾ ਨੇ ਇੱਥੇ ਜੋੜਤਾ ਨੇੜੇ, ਕਿਸੇ ਨੇ ਸ਼ਿਵਜੀ ਨਾਲ ਜੋੜਤਾ, ਕਹੇ ਪੰਡਿਤ ਕਹਿੰਦਾ ਮੈਂ ਗੁਰੂ ਹਾਂ, ਚੱਲ ਗੱਲ ਖਤਮ ਹੋ ਗਈ। ਬ੍ਰਾਹਮਣ ਗੁਰੂ ਹੈ, ਜਗਤ ਕਾ ਭਗਤਨ ਕਾ ਗੁਰਨਾ ਹੈ, ਉਹਦੇ ਗੋਰਖਨਾਥ ਨੂੰ ਗੁਰੂ ਬਣਾਤਾ ਉਹਨਾਂ ਨੇ, ਪਰਮੇਸ਼ਰ ਕਿੱਥੇ ਰਹਿ ਗਿਆ ਫਿਰ। ਇਹ ਪਰੰਪਰਾ ਤੋੜੀ ਸੀ ਭਗਤਾਂ ਨੇ, ਆਦਮੀ ਗੁਰੂ ਨਹੀਂ ਹੋ ਸਕਦਾ, ਆਦਮੀ ਕਰਤਾ ਕਰਤਾ ਨਹੀਂ ਹੈ, ਗੁਰੂ ਕਰਤਾ ਹੈ, ਗੁਰੂ ਕਰਤਾ ਪੁਰਖ ਹੈ ਜੋ ਸਾਰੀ ਸ੍ਰਿਸ਼ਟੀ ਨੂੰ 84 ਲੱਖ ਜੂਨ ਨੂੰ, ਇੱਥੇ 84 ਲੱਖ ਦਾ ਜੂਨ ਤਾਂ ਇੱਥੇ ਹੀ ਹੈ ਨਾ, ਖਬਰਾਂ ਹੋਰ ਜੂਨਾਂ ਕਿੰਨੀਆਂ ਕਰੇ, ਜੋ ਸਾਰੀ ਸ੍ਰਿਸ਼ਟੀ ਨੂੰ ਸੇਧ ਦੇ ਰਿਹਾ, ਗਿਆਨ ਦੇ ਰਿਹਾ, ਰੋਸ਼ਨੀ ਦੇ ਰਿਹਾ, ਉਹ ਗੁਰੂ ਹੈ। ਜਿੱਥੇ ਵੀ ਹਨੇਰਾ ਚਾਨਣ ਕਰ ਰਿਹਾ ਗੁਰੂ ਹੈ। ਜੇ ਸੂਰਜ ਨਾ ਹੁੰਦਾ ਹਨੇਰਾ ਸੀ, ਸੂਰਜ ਉਸੇ ਨੇ ਗੁਰੂ ਨੇ ਬਣਾਇਆ, ਬਾਹਰਲਾ ਅੰਦਰਲਾ ਦੋਵੇਂ ਹਨੇਰੇ ਦੂਰ ਕਰਦਾ ਗੁਰੂ, ਕੱਲਾ ਅੰਦਰਲਾ ਹੀ ਨਹੀਂ ਕਰਦਾ, ਬਾਹਰਲਾ ਵੀ ਕਰਦਾ। ਜੇ ਸੂਰਜ ਨਾ ਹੁੰਦਾ ਬਾਹਰ ਹਨੇਰਾ ਹੀ ਸੀ, ਸੂਰਜ ਵੀ ਉਸੇ ਨੇ ਬਣਾਇਆ ਹੈ, ਉਹਦੇ ਭੈ ਵਿੱਚ ਸੂਰਜ ਭੈ ਵਿੱਚ ਚੰਦ ਹੈ ਗੁਰੂ ਦੇ, ਨਹੀਂ ਦੱਸੇ ਭੈ ਵਿੱਚ ਸੂਰਜ ਭੈ ਵਿੱਚ ਚੰਦ ਕਿਹਦੇ, ਕਿਹਦੇ ਭੈ ਵਿੱਚ ਸੂਰਜ ਭੈ ਵਿੱਚ ਚੰਦ ਹੈ, ਗੁਰੂ ਨਾਨਕ ਕਿਹਨੂੰ ਕਹਿ ਰਿਹਾ ਭੈ ਵਿੱਚ ਸੂਰਜ ਭੈ ਵਿੱਚ ਚੰਦ, ਉਹ ਕੌਣ ਹੈ ਜਿਹਦੇ ਵੱਲ ਇਸ਼ਾਰਾ ਕਰ ਰਿਹਾ, ਉਹ ਹੀ ਗੁਰੂ ਹੈ ਜਿਹਦੇ ਵੱਲ ਇਸ਼ਾਰਾ ਕਰ ਰਿਹਾ, ਕਹਿੰਦਾ ਇਹ ਗੁਰੂ ਹੈ ਤਾਂ ਦੱਸ ਰਿਹਾ ਵੀ ਗੁਰੂ ਉਹ ਹੈ ਜਿਹਦੀ ਭੈ ਵਿੱਚ ਸੂਰਜ ਹੈ, ਹਨੇਰਾ ਦੂਰ ਕੀਤਾ ਸੰਸਾਰ ਦਾ। ਕਿਉਂ ਉਕਰ ਗਏ ਤੁਸੀਂ ਇਹਨਾਂ ਵੱਲ ਦੇ, ਕਿਉਂ ਉਕਰ ਗਏ, ਖੋਟ ਹੈ ਤਾਂ ਉਕਰ ਗਏ, ਨਾਨਕ ਨੂੰ ਬੜਾ ਬਣਾ ਦੋ, ਰਾਮ ਨੂੰ ਬੜਾ ਬਣਾ ਲੈਣਾ ਸੀ ਨਾਨਕ ਨੂੰ, ਉਹ ਕੰਪੀਟੀਸ਼ਨ ਉੱਧਰ ਰੱਜ ਗਏ, ਤੁਸੀਂ ਤਾਂ ਦੋਵੇਂ ਕੰਪਨੀ ਝੂਠਿਆਂ ਨਾਲ ਝੂਠ ਦੇ ਝੂਠਿਆਂ ਨਾਲ ਝੂਠ ਦੀ ਲੜਾਈ ਸ਼ੁਰੂ ਕਰ ਲਈ। ਇਹ ਗੱਲ ਤੇ ਹਟਾਏ ਸੀ ਫਰੀਦ ਨੇ, ਫਰੀਦ ਨੇ ਕੀ ਕਿਹਾ ਸੀ, ਜਦੋਂ ਤਨ ਮਾਰਨ ਮੂੰਹ ਕੀਆਂ ਮੂੰਹ ਕੀਆਂ ਮੂੰਹ ਕੀ ਮਾਰਦੇ ਨਾ, ਵੀ ਰਾਮ ਚੰਦਰ ਅਵਤਾਰ ਹੈ ਰੱਬ ਹੈ, ਇਹ ਮੂੰਹ ਕੀ ਹੈ, ਮੁੱਕੀਆਂ ਨੀ ਹੈ, ਇਹਨੂੰ ਮੁੱਕੀਆਂ ਬਣਾਤਾ ਅਰਥ, ਜੋ ਤਨ ਮਾਰਨ ਮੂੰਹ ਕੀਆਂ, ਜੇ ਕੋਈ ਕਹੇ ਨਾ ਵੀ ਆਦਮੀ ਗੁਰੂ ਹੁੰਦਾ ਹੈ, ਇਹ ਮੂੰਹ ਕੀ ਮਾਰੀ ਹੈ, ਤੇਨਾ ਨਾ ਮਾਰੀ ਘੁੰਮ, ਤੂੰ ਉਸ ਤਰੀਕੇ ਦੀ ਗੱਲ ਸੱਚ ਤੋਂ ਘੁੰਮ ਕੇ ਕਿਤੇ ਨਾ ਕਹਿੰਦੀ, ਅਸੀਂ ਸੱਚ ਤੋਂ ਘੁੰਮ ਕੇ ਗੁਰੂ ਨਾਨਕ ਨੂੰ ਗੁਰੂ ਬਣਾਤਾ, ਪਹਿਲਾਂ ਘੁੰਮ ਕੇ ਸੱਚ ਤੋਂ ਜਿੱਥੇ ਜੋੜੇ ਤੇ ਉੱਥੋਂ ਘੁੰਮ ਕੇ ਇਹ ਸ਼ਲੋਕ ਦੇ ਲਾਪਰਵਾਹੀ ਕਰਕੇ ਅਸੀਂ ਉੱਥੋਂ ਘੁੰਮ ਗਏ, ਤੇਨਾ ਨਾ ਮਾਰੀ ਘੁੰਮ, ਆਪਣੇ ਘਰ ਜਾਈਏ, ਜੇ ਨਾ ਘੁੰਮਦੇ ਆਪਣੇ ਘਰ ਚਲੇ ਜਾਂਦੇ,
ਜੇ ਨਾ ਘੁੰਮਦੇ ਤਾਂ ਸਿੱਖੀ ਪੱਲੇ ਰਹਿੰਦੀ, ਘੁੰਮ ਗਏ ਸਿੱਖੀ ਗੁਆ ਬੈਠੇ। ਜਾਂਦੇ ਜਾਂਦੇ ਨਿਜਗਰ ਨੂੰ ਨਰਕਾਂ ਜਾ ਵੜੇ, ਨਰਕਾਂ ਦੇ ਰਾਹ ਪੈ ਗਏ। ਨਰਕ ਦਾ ਇੱਕ ਹੋਰ ਦਾ ਦਵਾਰ ਹੈ ਜਿਹੜਾ ਰਾਜ ਹੈ, ਕਹੋ ਰਾਜ ਰਾਜੋ ਨਰਕ। ਘੁੰਮ ਕੇ ਨਰਕ ਦੇ ਰਾਹ ਪੈ ਗਏ ਤੇ ਨਾਲ ਮਾਰੀ ਘੁੰਮ, ਆਪਣੇ ਘਰ ਜਾਈਏ ਪੈਰ ਤਿੰਨਾਂ ਦੇ ਚੁੰਮ। ਜਿਹੜੇ ਆਪਣੇ ਘਰ ਨੂੰ ਜਾਂਦੇ ਨੇ ਜਾ ਰਹੇ ਨੇ ਉਹਨਾਂ ਦੇ ਪੈਰ ਚਰਨੀ ਲੱਗੋ, ਛੱਡੋ ਇਹਨਾਂ ਨੂੰ ਬੋਲੀ ਜਾਣ ਦੋ। ਸੰਸਾਰ ਦਾ ਰਾਜ ਜਿਹੜਾ ਕਰਦਾ ਕਰੇ, ਤੁਸੀਂ ਕੀ ਲੈਣਾ? ਇਹ ਤਾਂ ਚਾਰ ਦਿਨ ਦੀ ਚੱਲਣੀ ਹੈ, ਫਿਰ ਅੰਧੇਰੀ ਰਾਤ ਹੈ। ਇਹ ਛੱਡੋ ਇਸ ਗੱਲ ਨੂੰ, ਪਰ ਕਿੱਥੇ ਕੌਣ ਛੱਡੇ? ਉਹ ਸਾਰੇ ਕੁਛ ਬੈਠੀਏ ਕੁਛ ਬੈਠ ਕਰਕੇ ਬੰਦੇ ਬਹਾਦਰ ਦੇ ਟਾਈਮ ਚ, ਜਿਹੜੇ ਕਾਂਗਰਸ ਅੰਗਰੇਜ਼ ਜਾਣਦੇ ਪਹਿਲਾਂ ਹੀ ਕੁਛ ਬੈਠ ਕਰਕੇ, ਜਿਹੜੇ ਵਿਰੋਧੀ ਦੇ ਕਾਂਗਰਸ ਦੇ, ਹੁਣ ਸਾਰਿਆਂ ਦੀ ਕੁਛ ਬੈਠ ਕੀਤੀ ਨੀ ਹੋਈ। ਐਵੇਂ ਸਿੱਖਾਂ ਦੇ, ਸਿੱਖਾਂ ਦੇ ਵਿਰੋਧੀ ਸਾਰੇ ਕੁਛ ਬੈਠ ਕਰਕੇ, ਉਹਨਾਂ ਦਾ ਪ੍ਰਭਾਵ ਹੈ ਅੱਜ ਇਹ ਕੁਛ ਬੈਠੀਆਂ ਨੇ। ਇਹ ਹੁਣ ਚੁੱਕਣੇ ਪੈਣੇ ਨੇ, ਰਾਮ ਰਹੀਏ ਕੌਣ ਨੇ, ਧੀਰ ਮੱਲੀਏ ਕੌਣ ਨੇ, ਇਹਦੇ ਚ ਸ੍ਰੀ ਚੰਦ ਕੇ ਕੌਣ ਨੇ, ਵੀਣੇ ਕੌਣ ਨੇ, ਬਸੰਤ ਕੌਣ ਨੇ? ਇਹਨੇ ਬਸੰਤ ਸਾੜੇ ਸੀ, ਉਹ ਵੀ ਅੰਦਰੋਂ ਔਖੇ ਸੀ। ਇਹਨਾਂ ਦੇ ਜਿਉਂਦੇ ਬੰਦੇ ਸਾੜੇ ਨੇ, ਉਹਨੇ ਬਦਲਾ ਨਹੀਂ ਸੀ ਲੈਣਾ ਸਿੱਖੀ ਦਾ, ਉਹ ਵੀ ਬੱਚੇ ਨੇ, ਸਿੱਖੀ ਦਾ ਪ੍ਰਚਾਰ ਉਹ ਵੀ ਕਰਦੇ ਸੀ, ਉਹ ਜੱਦੇ ਹੀ ਬੱਚੇ ਨੇ। ਆ ਜਿਹੜੀ ਖੋਟ ਹੈ ਨਾ ਬਾਹਰ ਰੌਲਾ ਪਾਉਂਦੀ, ਇਹ ਖੋਟ ਉਹਨਾਂ ਦੀ ਹੋਈ ਹੈ। ਵੀਰੇ ਵੀਰੇ ਬਸੰਤ ਵੀ ਬੱਚੇ ਨੇ ਸਾਡੇ, ਅੱਜ ਤਾਂ ਸਾਰੇ ਸਿੱਖ ਨੇ, ਇਹ ਸਾਰਿਆਂ ਦੀ ਉਹ ਪਛਾਣ ਹੋ ਜੂਗੀ। ਹੁਣ ਜੇ ਰਹਿ ਜਾਣਗੇ ਥੋੜੇ ਜਿਹੇ, ਅਸਲੀ ਅਸਲੀ ਰਹਿ ਜਾਣਗੇ, ਬਾਕੀ ਖੋਟੇ ਸਿੱਟੀਏ ਬਾਹਰ ਬਾਹਰ। ਜਿਹਨਾਂ ਨੇ ਵੇੜੇ ਚੜ੍ਹਨੇ ਚੜ੍ਹੇ, ਸਿਰ ਤਰਤਲੀ ਗਲੀ ਬੋਰੀ ਖਾ, ਉਹਨਾਂ ਦੀ ਮਾਨਤਾ ਰਹਿ ਜੂਗੀ ਸਿੱਖ ਸੰਗਤ ਵਿੱਚ, ਬਾਕੀ ਮਾਨਤਾ ਰਹਿਣੀ ਹੋ ਨਹੀਂ ਕਿਸੇ ਦੀ। ਜਿਹੜਾ ਰਾਜੂ ਸੱਚ ਤੇ ਉਹਦੀ ਮਾਨਤਾ ਰਹਿ ਜੂਗੀ, ਮਾਨਤਾ ਸਿੱਖ ਵਜੋਂ, ਸਿੱਖ ਵਜੋਂ ਮਾਨਤਾ, ਹੋਰ ਕੋਈ ਉਹਦੇ ਪੈਰੀ ਹੱਥ ਲਾਉਣ ਵਾਲੀ ਗੱਲ ਨਹੀਂ ਹੈ। ਆ ਵੀ ਇਹ ਸਿੱਖ ਹੈਗਾ, ਠੀਕ ਹੈ, ਬਾਕੀ ਖੋਟੇ ਸਿੱਟੀਆਂ ਨੂੰ ਬਾਰ ਬਾਰ। ਪੰਡਿਤ ਗੁਣੀ ਸੂਰ ਹਮ ਦਾਤੇ ਇਹੀ ਕਹੇ ਬਟ ਹਮ ਹੀ, ਇਹ ਸਾਰੇ ਪੰਡਿਤ ਹੋਏ, ਗੁਣੀ ਹੋਏ, ਸੂਰ ਹੋਏ, ਦਾਤੇ ਹੋਏ, ਇਹ ਕਹਿੰਦੇ ਸੂਰ ਨੀ ਕਹਿੰਦੇ, ਸ਼ਹੀਦ ਹੈ ਜੀ, ਸ਼ਹੀਦ ਹੈ ਫਲਾਨਾ, ਸ਼ਹੀਦ ਰੌਲਾ ਨੀ ਪਾਉਂਦੇ ਸ਼ਹੀਦਾਂ ਦਾ, ਸ਼ਹੀਦ ਹੈ ਜੇ ਅੰਦਰ। ਇਹ ਤਾਂ ਪਹਿਲਾਂ ਤੇ ਕਹਿੰਦੇ ਨੇ ਹਮ ਹੀ, ਇਹ ਪਹਿਲਾਂ ਵੀ ਕਹਿੰਦੇ ਤੇ ਹੁਣ ਵੀ ਇਹੀ ਕਹਿੰਦੇ ਨੇ, ਕਹੇ ਹਮ ਹੀ। ਜਿਸੇ ਬੁਝਾਏ ਸੋਈ ਬੁਝੇ, ਬਿਨ ਬੁਝੇ ਕਿਉਂ ਰਹੀਏ। ਆ ਹੈ ਗੱਲ ਅਸਲੀ, ਪਰ ਜਿਹਨੂੰ ਉਹ ਬੁਝਾ ਦੇਵੇ ਗੱਲ ਕੀ ਹੈ ਅਸਲੀ, ਅਸਲੀ ਕੀ ਬੁਝਾ ਦੇਵੇ? ਕਿਹਨੇ ਸਮਾਉਣਾ ਕਿੱਥੇ ਹੈ, ਇਹ ਕੀ ਚੀਜ਼ ਹੈ, ਕਿਹਨੇ ਸਮਾਉਣਾ, ਕੀ ਚ ਸਮਾਉਣਾ, ਕਿਹਨੇ ਸਮਾਉਣਾ, ਕੀ ਚ ਸਮਾਉਣਾ, ਇਹ ਤਾਂ ਬੁਝਣ ਵਾਲੀ ਗੱਲ ਹੈ। ਆਤਮਾ ਕੀ ਹੈ, ਉਹਨੇ ਸਮਾਉਣਾ ਕਾਹਦੇ ਵਿੱਚ, ਉਹਦਾ ਮੂਲ ਕੀ ਹੈ, ਪਰਾਤਮਾ ਕੀ ਹੈ? ਪਹਿਲਾਂ ਤਾਂ ਤਨ ਚੋ ਮਨ ਖੋਜੇ, ਫਿਰ ਮਨ ਦੇ ਵਿੱਚ ਉਹਨੂੰ ਖੋਜੇ, ਇਹਦੇ ਮੂਲ ਨੂੰ, ਫਿਰ ਸਮਾਜੂਗਾ, ਫਿਰ ਇੱਕੇ ਰਹੂਗਾ। ਤੇ ਨਹੀਂ ਤਾਂ ਜਿਹੜੇ ਸੰਤ ਸੁਨੰਦਨ ਤੇ ਨਾਰਦ ਗੁਰ ਸਿੱਖਾ ਤਨ ਵੀ ਤਰਵੇ ਮਨ ਨਹੀਂ ਦੇਖਿਆ, ਉਹਨਾਂ ਨੇ ਤਾਂ ਦੇਖਿਆ ਹੀ ਨਹੀਂ ਸੀ, ਪਰ ਕਹਿ ਰਹੇ ਤੇ ਹਮ ਹੀ, ਉਹੀ ਕਹਿ ਰਹੇ ਨੇ ਹਮ ਹੀ, ਅਸੀਂ ਉਹਨਾਂ ਦੀ ਗਾਹਾਂ ਵਿਆਖਿਆ ਕੀਤੀ ਹੈ। ਇਹਨਾਂ ਨੇ ਤਨ ਚੋਂ ਮਨੇ ਨਹੀਂ ਜਾਂ ਦੇਖਿਆ, ਤੇ ਫਿਰ ਇਹਨਾਂ ਉਹੀ ਪੋਜੀਸ਼ਨ ਹੈ ਜਿਹੜੀ ਉਸ ਵੇਲੇ ਸੀ ਜਦੋਂ ਇਹ ਲਿਖਿਆ ਗਿਆ, ਉਹੀ ਪੋਜੀਸ਼ਨ ਅੱਜ ਹੈ। ਜਿਸੇ ਬੁਝਾਏ ਸੋਈ ਬੁਝੇ, ਬਿਨ ਬੁਝੇ ਕਿਉਂ ਰਹੀਏ, ਬਿਨ ਬੁਝੇ ਕਿਉਂ ਰਹੀਏ? ਜਿਹੜਾ ਬੁਝ ਲਿਆ ਉਹਨੂੰ ਕੋਈ ਮਾਰ ਨਹੀਂ ਸਕਦਾ, ਉਹਦਾ ਆਉਣਾ ਜਾਣਾ ਖਤਮ। ਜਿਹੜਾ ਬੁਝ ਗਿਆ ਉਹਦਾ ਆਉਣਾ ਜਾਣਾ ਖਤਮ, ਹਮੇਸ਼ਾ ਵਾਸਤੇ ਰਹੂਗਾ। ਕੌਣ ਕਹੇ? ਸਤਿਗੁਰ ਮੋਇਓ, ਉਹ ਨਹੀਂ ਮਰ ਸਕਦਾ, ਉਹ ਰਹੂਗਾ ਹਮੇਸ਼ਾ ਵਾਸਤੇ। ਬੁਝੇ ਦੇ ਬਿਨਾਂ ਕੋਈ ਬਚ ਰਹਿ ਨਹੀਂ ਸਕਦਾ, ਇੱਥੇ ਹੀ ਰਹੂਗਾ, ਉਹ ਕਿਤੇ ਨਹੀਂ ਜਾਂਦਾ, ਦਿਖੂ ਨਹੀਂ ਅੱਖਾਂ ਨੂੰ, ਆਤਮਾ ਅੱਖਾਂ ਨੂੰ ਦੀਂਦੀ ਨਹੀਂ ਹੁੰਦੀ, ਉਹ ਜੰਮਣ ਵਾਲਣ ਵਾਲੀ ਨਹੀਂ ਦੀਂਦੀ, ਉਹ ਜਿਹੜੀ ਨਾ ਜੰਮਣ ਵਾਲਣ ਵਾਲੀ ਉਹਨੇ ਕੀ ਦੇਣਾ, ਜਿਹੜੀ ਮਲੀਨ ਆਤਮਾ ਉਹ ਨਹੀਂ ਦੀਂਦੀ, ਤੇ ਜਿਹੜੀ ਮਲੀਨ ਹੈ ਨੀ ਉਹਨੇ ਕੀ ਦੇਖਣਾ, ਜਾਂਦਾ ਕਿਤੇ ਨਹੀਂ ਹੈ, ਪਰ ਸਾਡੀ ਉਹ ਅੱਖ ਨਹੀਂ ਦੇਖਣ ਵਾਲੀ। ਇਸ ਕਰਕੇ
ਜਿਹੜੇ ਸਿੰਘ ਕਹਿੰਦੇ ਨੇ 96 ਕਰੋੜ ਖਾਲਸਾ ਜਾਂ ਸ਼ਹੀਦੀ ਫੌਜਾਂ ਦੀਆਂ ਗੱਲਾਂ ਕਰਦੇ ਨੇ, ਉਹ ਉਹਨਾਂ ਨੂੰ ਦੀਵੀਆਂ ਸੀਆਂ ਦੀਵੀਆਂ ਹੁੰਦੀਆਂ ਨੇ ਤਾਂ ਕਹਿੰਦੇ ਹੁੰਦੇ ਨੇ। ਸਭ ਕੁਛ ਇਹ ਹੈ ਤਾਂ ਸਹੀ, ਲਿਖੇ ਜੇ ਕੋਈ ਹੁਣ ਵੀ ਦੇਖ ਲੈਣਗੇ ਸਭ ਕੁਛ ਕੌਣ ਕਰ ਰਿਹਾ, ਕੌਣ ਕਰ ਰਿਹਾ, ਪਿੱਛੇ ਕੋਈ ਸ਼ਕਤੀ ਹੈ ਉਹ ਕਰ ਰਹੀ ਹੈ। ਉਹ ਜਿਹੜਾ ਬੁੱਝ ਲੈਂਦਾ ਕਿਉਂ ਬੁੱਝ ਲੈਂਦਾ, ਜਿਹਨਾਂ ਨਹੀਂ ਬੁੱਝੀ ਕਿਉਂ ਨਹੀਂ ਬੁੱਝੀ, ਬਸ ਇਹ ਚ ਸਭ ਕੁਛ ਛੁਪਿਆ ਹੈ। ਉਹ ਵੀ ਆਦਮੀ ਰੋਡੇ ਵਰਗਾ ਹੀ ਹੈ, ਆਦਮੀ ਚ ਕੋਈ ਨੀ ਫਰਕ ਹੁੰਦਾ, ਸਾਰੇ ਇੱਕੋ ਜਿਹੇ ਹੁੰਦੇ ਨੇ। ਨਾਨਕ ਨੇ ਕਿਉਂ ਬੁੱਝ ਲਈ, ਦੋਵਾਂ ਨੇ ਕਿਉਂ ਨੀ ਬੁੱਝੀ, ਕਬੀਰ ਨੇ ਕਿਉਂ ਬੁੱਝ ਲਈ, ਦੋਵਾਂ ਨੇ ਕਿਉਂ ਨੀ ਬੁੱਝੀ, ਬਸ ਉਹਦੀ ਇੱਛਾ ਸੀ ਬੁੱਝਣ ਦੀ, ਉਹਨੂੰ ਭੁੱਖ ਸੀ ਉਹ ਤੇ ਕਿਰਪਾ ਹੋ ਗਈ, ਜਿਹਨੂੰ ਭੁੱਖ ਨਹੀਂ ਹੁੰਦੀ ਉਹ ਤੇ ਕਿਰਪਾ ਹੋਣ ਦਾ ਮਤਲਬ ਹੈ ਨੀ। ਪਰ ਜਿਹੜਾ ਬੁੱਝਦਾ ਨੀ ਨਾ, ਜਿੰਨਾ ਚਿਰ ਬਿਨ ਬੁੱਝੇ ਪਸ਼ੂ ਢੋਰ, ਉਹ ਆਦਮੀ ਮਤ ਸਮਝੇ ਆਪਣੇ ਆਪ ਨੂੰ ਜਿਹਨੇ ਬੁੱਝਿਆ ਨੀ, ਜਿਹਨਾਂ ਨੇ ਬੁੱਝਿਆ ਨੀ ਉਹ ਆਪਣੇ ਆਪ ਨੂੰ ਜੇ ਆਦਮੀ ਸਮਝਦੇ ਨੇ, ਆਦਮੀ ਰਾਜਾ ਨੂੰ ਬੁੱਝਣ ਵਾਸਤੇ ਮਿਲਿਆ, ਜੇ ਬੁੱਝਿਆ ਨੀ ਜਾਏਗਾ ਪਸ਼ੂ ਰਹਿ ਗਏ ਜਾਂ ਉਹ ਰਹਿ ਗਿਆ। ਪਸ਼ੂ ਵੀ ਜੇਰ ਤੋਂ ਪੈਦਾ ਹੁੰਦੇ ਨੇ, ਆਦਮੀ ਵੀ ਜੇਰ ਤੋਂ ਪੈਦਾ, ਗਾਂ ਦਾ ਜਨਮ ਫੇਰ ਜੇਰ ਚ ਹੀ ਹੋਣਾ, ਜਮਦੇ ਪਸ਼ੂ ਵੀ ਦੁੱਧ ਪੀਂਦੇ ਨੇ, ਇਹ ਵੀ ਦੁੱਧ ਪੀਂਦਾ ਜਮਦਾ, ਔਰ ਸਾਰੇ ਹੀ ਮੰਨਦੇ ਨੇ ਸੋਸ਼ਲ ਐਨੀਮਲ ਹੈ, ਆਦਮੀ ਵੀ ਐਨੀਮਲ ਹੈ, ਘਾਸ ਫੂਸ ਵੀ ਆਪਾਂ ਖਾਂਦੇ, ਸਾਗ ਨੀ ਖਾਂਦੇ, ਜਾਨਵਰ ਕਿਤੇ ਸਿਉ ਖਾਂਦੇ ਨੀ, ਪਾਦੋ ਗਾਈਆਂ ਮੱਝਾਂ ਨੂੰ ਸਿਉ ਦੇਖੋ ਭਲਾ ਨਹੀਂ ਖਾਂਦੇ, ਦਿੰਦੇ ਨੀ ਅਸੀਂ ਬਹੁਤ ਉਹਨਾਂ ਨੂੰ ਖਾਣ, ਨਾ ਕਬਜ਼ਾ ਅਸੀਂ ਕੀਤਾ ਹੋਇਆ, ਦੇਖੋ ਭਲਾ ਦੁੱਧ ਨਹੀਂ ਪੀਂਦੇ ਜਾਨਵਰ, ਕੁੱਤੇ ਨਹੀਂ ਪੀਂਦੇ ਦੁੱਧ, ਅਸੀਂ ਦਿੰਦੇ ਨੀ ਉਹਨਾਂ ਨੂੰ ਪੀਣ, ਆਦਮੀ ਨੇ ਕਬਜ਼ਾ ਕੀਤਾ ਹੈ ਜ਼ਬਰਦਸਤੀ। ਸਤਿਗੁਰ ਮਿਲੇ ਅੰਧੇਰਾ ਚੁੱਕਾ ਹੈ, ਇਹਨ ਵਿਧੀ ਮਾਨਕ ਲਈ ਹੈ, ਸਤਿਗੁਰ ਮਿਲੇ, ਹੁਣ ਸਤਿਗੁਰ ਦਾ ਮਤਲਬ ਆਦਮੀ ਨਹੀਂ ਹੈ, ਆਦਮੀ ਜੇ ਮਿਲਜੀ ਮਿਲ ਜਾਵੇ ਕਿਸੇ ਨੂੰ ਤਾਂ ਅੰਧੇਰਾ ਨਹੀਂ ਚੁੱਕਦਾ। ਕਬੀਰ ਆਵੇ ਸਤਿਗੁਰ ਅੱਗੇ ਦੇਖਦਾ ਅੰਧੇਰਾ ਚੱਕਿਆ ਗਿਆ, ਉਹ ਤਾਂ ਕਹਿੰਦਾ ਮੇਰੀ ਮਗਰ ਨਹੀਂ ਕੋਈ ਲੱਗਦਾ। ਸੱਚ ਦਾ ਗਿਆਨ ਕਿਸੇ ਨੂੰ ਮਿਲ ਜੇ ਪ੍ਰਾਪਤ ਹੋ ਜਾਵੇ, ਕੋਈ ਲੈ ਲਵੇ ਜਾਂ ਮਿਲ ਜਾਵੇ, ਤੋ ਇੱਕੋ ਹੀ ਗੱਲ ਹੈ, ਜਿਹਦੇ ਅੰਦਰ ਸੱਚ ਦੇ ਗਿਆਨ ਦੀ ਭੁੱਖ ਹੋਵੇ ਪਹਿਲੀ ਤਾਂ ਗੱਲ, ਦੂਜੀ ਉਹਨੂੰ ਮਿਲ ਜਾਵੇ। ਕਈਆਂ ਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਹੁੰਦਾ, ਪਤਾ ਨਹੀਂ ਸੀ ਗੁਰੂ ਅੰਗਦ ਦੇਵ ਨੂੰ, ਨਹੀਂ ਪਤਾ ਵੀ ਸੱਚ ਦਾ ਗਿਆਨ ਮਿਲੇ ਤੇ ਅੰਧੇਰਾ ਚੁੱਕਦਾ, ਸਮਝ ਨਹੀਂ ਸੀ ਇਸ ਗੱਲ ਦੀ, ਉਹ ਸੰਪਰਕ ਚ ਆਇਆ ਤੇ ਪਤਾ ਲੱਗਿਆ। ਇਹ ਗੱਲ ਦਾ ਕਬੀਰ ਵਾਲੀ ਗੱਲ ਨਹੀਂ ਪੜੀ ਹੋਣੀ, ਇਹ ਗੱਲ ਕਬੀਰ ਕੋ ਪਈ ਸੀ ਇੰਨਾ ਚਿਰ, ਮਗਰ ਪਿਆ ਸੀ ਸਾਰਾ ਕੁਛ, ਉੱਥੇ ਨਹੀਂ ਗਿਆ, ਵਾਲਾ ਫਿਰਦਾ ਰਿਹਾ, ਕੋਈ ਖਿਲਾਫ ਉਹਦੇ ਪ੍ਰਚਾਰ ਬਹੁਤ ਖਿਲਾਫ ਕੀਤਾ ਸੀ ਨਾ, ਮਗਰ ਦੇ ਖਿਲਾਫ ਪ੍ਰਚਾਰ ਬਹੁਤ ਕੀਤਾ ਸੀ ਤਾਂ ਕਿ ਉੱਥੇ ਨਾ ਕੋਈ ਜਾਵੇ ਨਾ ਕੋਈ ਉੱਥੇ ਪੜ੍ਹੇ, ਉਹ ਧਰਮ ਦੇ ਖਿਲਾਫ ਪ੍ਰਚਾਰ ਹੀ ਬਹੁਤ ਕੀਤਾ ਸੀ, ਇੱਥੇ ਜਿਹੜਾ ਜਾਊ ਜੀ ਖੋਤੇ ਦੀ ਜੂਨ ਪਊਗਾ, ਪ੍ਰਚਾਰ ਇਹਨਾਂ ਜ਼ਬਰਦਸਤੀ ਇਹਨਾਂ ਛਾਤਰਾਂ ਦਾ ਰੋਜ਼ ਰਾਤ ਤੇ ਸਾਡੀ ਖੋਤੇ ਦੀ ਜੂਨ ਪੈ, ਉਹ ਸੰਪਰਕ ਦੌੜਦਾ ਉੱਥੋਂ, ਜਿਵੇਂ ਸੰਤਾਂ ਡਰਾਏ ਨੇ ਲੋਕ, ਹੁਣ ਸੰਤਾਂ ਦਾ ਜੇ ਕੋਈ ਨਿੰਦਿਆ ਕਰੂ ਜੀ ਆਹ ਹੋਜੂ ਆਹ ਹੋਜੂ, ਰੋਜ਼ ਡਰੀ ਜਾਂਦੇ ਨੇ। ਗੁਰਬਾਣੀ ਕਹਿੰਦੀ ਆ ਵੀ ਭੈ ਕਾਹੂ ਕੋ ਦੇਤ ਨੇ ਨਾ ਭੈ ਮੰਤਾਂ, ਦੋਵੇਂ ਪਾਤਸ਼ਾਹ ਕਹਿੰਦੇ ਨੇ ਸਾਡਾ ਜਿਹੜਾ ਧਰਮ ਹੈ ਆਹ, ਨਾ ਅਸੀਂ ਕਿਸੇ ਨੂੰ ਡਰਾਉਂਦੇ ਹਾਂ ਨਾ ਕਿਸੇ ਤੋਂ ਡਰਦੇ ਹਾਂ, ਜਿਹੜੇ ਸੰਤ ਸਿੱਖ ਹੋ ਕੇ ਡਰਾਉਂਦੇ ਨੇ ਭੈ ਭੀਤ ਕਰਦੇ ਨੇ ਲੋਕਾਂ ਨੂੰ, ਉਹ ਸਿੱਖ ਨੇ ਫਿਰ ਸਿੱਖ ਤੇ ਨੇ, ਉਹ ਘੁਸ ਬੈਠੀਏ ਨੇ ਹਿੰਦੂ ਮਤ ਦੇ ਸਾਡੇ ਚ ਜਿਹੜੇ ਡਰਾਉਂਦੇ ਨੇ, ਕਿ ਹੁਕਮ ਇਹ ਹੈ ਭੈ ਕਾਹੂ ਕੋ ਦੇਤ ਨੇ ਮੈਂ ਭੈ ਮੰਤਾ, ਆਦਮੀ ਦੀ ਦੇਵੀ ਦੇਵਤੇ ਦੀ ਕਿਸੇ ਦੀ ਭੈ ਨਹੀਂ ਅਸੀਂ ਮੰਨਦੇ, ਆਦਮੀ ਕੋਈ ਵੀ ਹੋਵੇ ਕਿਸੇ ਦੀ ਭੈ ਨਹੀਂ ਹੈ, ਗੁਰੂਆਂ ਨੇ ਨੀ ਕਿਹਾ ਸਾਡੀ ਭੈ ਕਰਿਓ, ਪਰਮੇਸ਼ਰ ਦੀ ਭੈ ਕਰਿਓ, ਹੁਕਮ ਦੀ ਭੈ ਕਰਿਓ, ਸਾਡੀ ਨਾ ਕਰਿਓ, ਉਹ ਤਾਂ ਉਪਦੇਸ਼ ਕਰਦੇ ਨੇ ਹੁਕਮ ਦੀ ਭੈ ਰੱਖਿਓ, ਸਾਡੀ ਨਾ ਰੱਖਿਓ, ਕਿਸੇ ਦੀ ਰੱਖਿਓ ਹੀ ਨਾ, ਨਿਰਭੈ ਹੋਏ ਤੇ ਬਿਨਾਂ ਭਗਵਾਨ ਨਾਲ ਜੁੜਿਆ ਨਹੀਂ ਜਾ ਸਕਦਾ, ਨਿਰਭੈ ਹੋਏ ਬਿਨਾਂ ਸੱਚ ਬੋਲਿਆ ਨਹੀਂ ਜਾ ਸਕਦਾ, ਪਰ ਉਹਨਾਂ ਨੂੰ ਪਤਾ ਜੇ ਨਿਰਭੈ ਹੋ ਕੇ ਲੋਕ ਸੱਚ ਬੋਲਣ ਲੱਗ ਗਏ ਤੁਹਾਡੀ ਫੱਟੀ ਪਹੁੰਚੀ ਜਾਊਗੀ, ਸੰਤਾਂ ਦੀ ਝੂਠਿਆਂ ਦੀ ਫੱਟੀ ਪਹੁੰਚੀ ਜਾਊਗੀ, ਤਾਂ ਨਹੀਂ ਕਰਦੇ
ਇਟਲੀ ਦੇ ਰਾਜ ਮੁੰਡੇ ਦਾ ਫੋਨ ਆਇਆ, ਉਹ ਕਹਿੰਦਾ ਸੰਤਾਂ ਦੇ ਲੋਕ ਡਰਾਏ ਪਏ ਨੇ, ਮੈਂ ਝੂਠੇ ਨੇ ਤਾਂ ਡਰਾਏ ਨੇ, ਕਹਿੰਦਾ ਇਹ ਕਾਹਦੇ ਡਰਾਉਂਦੇ ਨੇ, ਮੈਂ ਕਹਿੰਦਾ ਇਹਨਾਂ ਨੂੰ ਆਪਣਾ ਡਰ ਹੈ, ਆਪਣਾ ਡਰ ਹੈ ਤਾਂ ਡਰਾਉਂਦੇ ਨੇ ਇਹ। ਜੇ ਲੋਕਾਂ ਦਾ ਡਰ ਚੱਕਿਆ ਗਿਆ ਸਾਡਾ ਕੀ ਬਣੂਗਾ, ਡਰ ਆਪਣਾ ਪੱਲੇ ਕੱਖ ਨਹੀਂ ਹੈ ਇਹਨਾਂ ਦੇ, ਆਪਣਾ ਡਰ ਹੈ, ਠੱਗ ਨੂੰ ਆਪਣਾ ਡਰ ਹੁੰਦਾ, ਜਿੱਦਣ ਮੇਰੀ ਠੱਗੀ ਆਊਟ ਹੋ ਗਈ ਮੇਰਾ ਕੀ ਬਣੂਗਾ, ਚੋਰ ਨੂੰ ਡਰ ਹੁੰਦਾ ਜਿੱਦਣ ਮੇਰੀ ਚੋਰੀ ਲੀਕ ਆਊਟ ਹੋ ਗਈ, ਆ ਜਿਹੜੇ ਸੰਤ ਨੇ ਇਹਨਾਂ ਦਾ ਲੀਕ ਆਊਟ ਹੋ ਜਾਂਦਾ, ਪੁੱਛ ਲਓ ਕੀ ਹਾਲ ਹੈ ਉਹਨਾਂ ਦਾ, ਕੀ ਹਾਲ ਹੈ ਉਹਨਾਂ ਦਾ ਜਿਹਨਾਂ ਦਾ ਸਭ ਕੁਝ ਲੀਕ ਆਊਟ ਹੋਈ ਜਾਂਦਾ ਸੰਤਾਂ ਦਾ ਐਡੇ ਐਡਿਆਂ ਦਾ, ਉਹਨਾਂ ਦਾ ਹਾਲ ਦੇਖ ਲਓ ਕੀ ਹੈ, ਇਹਨਾਂ ਸਭ ਦਾ ਹੀ ਹਾਲ ਹੈ ਹੁਣ। ਸਤਿਗੁਰ ਮਿਲੇ ਅੰਧੇਰਾ ਚੁੱਕਾ ਇਹਨੂੰ ਵੀ ਦਮਾਨ ਲੱਗੀ ਹੈ, ਸੱਚ ਦਾ ਗਿਆਨ ਜੇ ਮਿਲ ਜਾਵੇ ਤਾਂ ਹਨੇਰਾ ਚੁੱਕਦਾ ਹੈ, ਸਤਿਗੁਰ ਦਾ ਮਤਲਬ ਸੱਚ ਦਾ ਗਿਆਨ, ਇਹਨੂੰ ਵੀ ਮਾਣਕ ਲਹੀ ਹੈ, ਬਸ ਫਿਰ ਮਾਣਕ ਜਿਹੜਾ ਨਾਮ ਰਤਨ ਮਾਣਕ ਹੀ ਹੈ, ਰਤਨ ਧਨ ਨਾਮ ਰਤਨ ਮਤ ਵਿੱਚ ਰਤਨ, ਫਿਰ ਗੁਰਮਤ ਸਮਝ ਆਉਣ ਲੱਗਦੀ ਹੈ, ਕਹਿ ਲਓ ਚਲੋ ਮਾਣਕ ਮੋਤੀ ਨਾਮ ਧਨ ਉਹਨੂੰ ਲੱਗਿਆ ਨਾ ਹੀ ਸਨ, ਇਹ ਨਾਮ ਧਨ ਫਿਰ ਮਿਲਦਾ, ਫਿਰ ਇਹ ਗਿਆਨ ਦਾ ਖਜ਼ਾਨਾ ਮਿਲਦਾ, ਫਿਰ ਸਮਝ ਆਉਂਦੀ ਹੈ। ਤਜ ਬਾਵੇਂ ਦਾਹਨੇ ਬਿਕਾਰਾ ਹਰ ਪਦ ਦ੍ਰਿੜ ਕਰ ਰਹੀ ਹੈ, ਬਹੁਤ ਹੀ ਇੰਪੋਰਟੈਂਟ ਗੱਲ ਹੈ, ਇੱਕੋ ਹੀ ਵਾਰ ਇਹਦੀ ਵਿਆਖਿਆ ਹੋਈ ਹੈ, ਅੱਗੇ ਵੀ ਇਹਦੀ ਵਿਆਖਿਆ ਨਹੀਂ ਹੋਈ, ਕਬੀਰ ਨੇ ਜਿਹੜੀ ਬਾਵੇਂ ਸੱਜੇ ਖੱਬੇ ਦੀ ਬਿਕਾਰ ਦੀ ਗੱਲ ਕੀਤੀ ਹੈ, ਤਾਂ ਇਹਦੀ ਵਿਆਖਿਆ ਦੁਆਰਾ ਨਹੀਂ ਹੋਈ ਕਿਤੇ ਵੀ, ਤਜ ਬਾਵੇਂ ਦਾਹਨੇ ਬਿਕਾਰਾ ਬਿਕਾਰਾ, ਸੱਜੇ ਔਰ ਖੱਬੇ ਪਾਸੇ ਦੋਹਾਂ ਚ ਬਿਕਾਰ ਨੇ, ਕਹਿਤਾ ਦਿੱਤਾ ਹੋ ਹੋ ਮੈਂ ਵਿੱਚੋਂ ਜਾਏ, ਪਰ ਸੱਜੇ ਔਰ ਖੱਬੇ ਦੀ ਗੱਲ ਨਹੀਂ ਕੀਤੀ, ਸੱਜਾ ਹੱਥ ਦਾਇਆ, ਖੱਬਾ ਮਨ ਮਨ ਖੱਬੇ ਖੱਬੂ ਹੈ, ਮਨ ਨੂੰ ਖੱਬੇ ਪਾਸੇ ਮੰਨਿਆ ਗਿਆ, ਸੱਜੇ ਪਾਸੇ ਨੂੰ ਵਡਿਆਈ ਤਾਂ ਹੀ ਹੈ, ਸੱਜੇ ਪਾਸੇ ਚਿੱਤ ਮੰਨਿਆ ਗਿਆ, ਚਿੱਤ ਸੱਚਾ, ਚਿੱਤ ਵਿੱਚ ਵੀ ਕਮੀ ਹੈ, ਕੱਢਿਆ ਤਾਂ ਚਿੱਤੇ ਸੀ ਉੱਥੋਂ, ਉਹ ਚ ਹੋਏ ਚ ਮੈਂ, ਇਹ ਦੋਏ ਬਕਾਰ ਕੱਢ ਦੇਣੇ ਨੇ, ਹੋ ਮੈਂ ਵਿੱਚੋਂ ਜਾਏ, ਇਹ ਕਹਿ ਕੇ ਵਿਆਖਿਆ ਤਾਂ ਕਰ ਦਿੱਤੀ, ਪਰ ਬਾਵੇ ਦਾਏ ਬਕਾਰਾਂ ਦੀ ਗੱਲ ਨਹੀਂ ਕੀਤੀ, ਕਬੀਰ ਨੇ ਬਰੀਕੀ ਨਾਲ ਗੱਲ ਕੀਤੀ, ਸੱਜੇ ਪਾਸੇ ਵੀ ਕਮੀ ਹੈ, ਚਿੱਤ ਵਿੱਚ ਵੀ ਕਮੀ ਹੈ, ਮਨ ਚ ਵੀ ਕਮੀ ਹੈ, ਕਮੀ ਦੋਵਾਂ ਚ, ਪੂਰਾ ਗਿਆਨ ਚਿੱਤ ਨੂੰ ਵੀ ਨਹੀਂ ਹੈ, ਧਰਮ ਦਾ ਓਨਾ ਹੀ ਗਿਆਨ ਹੈ ਸਾਨੂੰ ਜਿੰਨਾ ਸਾਨੂੰ ਬਾਜ਼ਾਰ ਚੋਂ ਮਿਲਿਆ, ਜੇ ਕਬੀਰ ਨੂੰ ਗਿਆਨ ਪਹਿਲਾਂ ਹੀ ਹੁੰਦਾ ਤਾਂ ਮਾੜਾ ਕਿਉਂ ਫੇਰਦਾ ਨਜ਼ਰ, ਉਹਨੂੰ ਵੀ ਅਗਿਆਨੀ ਮੰਨਿਆ, ਅੰਦਰਲਾ ਵੀ ਅਗਿਆਨੀ ਹੈ, ਬਾਹਰਲਾ ਤਾਂ ਹੈ ਉਹ ਅਗਿਆਨੀ, ਬਾਹਰਲਾ ਤਾਂ ਉਹੀ ਮਾਇਆ ਨੇ ਨਾ ਕੀਤਾ ਹੋਇਆ, ਅੰਦਰਲਾ ਅਗਿਆਨੀ ਹੈ, ਤਾਂ ਜੀ ਬਾਵੇਂ ਦਾਹਨ ਬਾਹਰਲਾ ਮੂਰਖ ਹੈ, ਇੱਕ ਅਗਿਆਨੀ ਹੁੰਦਾ ਇੱਕ ਮੂਰਖ ਹੁੰਦਾ, ਮੂਰਖ ਹੁੰਦਾ ਜੋ ਅਗਿਆਨ ਦੀ ਗੱਲ ਮੰਨਦਾ ਨੀ, ਅਗਿਆਨੀ ਉਹ ਹੁੰਦਾ ਜਿਹਨੂੰ ਪੂਰਾ ਗਿਆਨ ਹੈ ਨੀ, ਮੂਰਖ ਨੂੰ ਨਾਸਤਕ ਕਿਹਾ ਹੋਇਆ ਜਾਂ ਮੂਰਖ ਨੂੰ ਦੈਂਤ ਕਿਹਾ ਹੋਇਆ, ਅੰਦਲੇ ਨੂੰ ਦੇਵ ਕਿਹਾ ਹੋਇਆ, ਅੰਦਲੇ ਕੋ ਗਿਆਨ ਘੱਟ ਹੈ, ਬਾਹਰ ਲਾਲ ਦੀ ਬੰਦਾ ਨੀ, ਇਹ ਦੇਵਤਿਆਂ ਦੀਆਂ ਰਾਕਸ਼ਾਂ ਦੀ ਜੰਗ ਹੈ, ਜਿੱਦਣ ਪੂਰਾ ਗਿਆਨ ਅੰਦਲੇ ਕੋ ਆਉਂਦਾ ਬਾਹਰ ਲਾ ਜਦ ਬੰਦਾ, ਮਨ ਜਦ ਮੰਨਦਾ ਜਦ ਸੱਚ ਦਾ ਗਿਆਨ ਹੋ ਜਾਂਦਾ ਹੈ, ਹੱਕੀ ਆਇਆ ਸੀ ਜਿੱਦਣ ਸੱਤ ਸਤਗੁਰ ਮਿਲ ਗਿਆ, ਸੱਚ ਦਾ ਗਿਆਨ ਮਿਲ ਗਿਆ, ਹਨੇਰਾ ਚੁੱਕਾ ਤਾਂ ਮੰਨਦਾ, ਹਨੇਰਾ ਚੁੱਕਦਾ ਫਿਰ ਮਨ ਮੰਨਦਾ, ਉਹਨਾਂ ਚਿਰ ਮਰੇ ਨੀ ਮੰਨਦਾ, ਮਨ ਦੀ ਤਸੱਲੀ ਹੋਈ ਨੀ ਹੁੰਦੀ, ਭਰਵੇਂ ਨੀ ਦੂਰ ਹੁੰਦਾ ਬੰਦਾ, ਮਨ ਦੇ ਸ਼ੰਕਾਵਾਂ ਮੰਨਦੀਆਂ ਸਾਰੀਆਂ ਉਹਨਾਂ ਚਿਰ ਦੂਰ ਨੀ ਹੁੰਦੀਆਂ, ਜਿੰਨਾ ਚਿਰ ਸਾਰੀਆਂ ਸ਼ੰਕਾਵਾਂ ਦੂਰ ਨੀ ਹੁੰਦੀਆਂ ਮਨ ਮੰਨਦਾ ਹੀ ਨੀ, ਮਾਇਆ ਛੱਡਣ ਨੂੰ ਮਾਇਆ ਛੱਡਣ ਨੂੰ ਹੀ ਮਨ ਮੰਨਦਾ, ਉਹ ਭਾਈ ਕਿਸ਼ਤੀ ਚੋਂ ਬਾਹਰ ਤਾਂ ਨਿਕਲੂ ਜੇ ਜਹਾਜ਼, ਉਹਨੂੰ ਪਤਾ ਵੀ ਹੁਣ ਚੜ ਜਾਊਗਾ ਜਹਾਜ਼ ਚ, ਜਹਾਜ਼ ਤਾਂ ਸੌ ਕੋਲ ਤੇ ਪਤਾ ਹੀ ਨਹੀਂ ਕਿੱਥੇ, ਕਦੇ ਕਿਸ਼ਤੀ ਤੋਂ ਤੂੰ ਉਤਰ ਜਾ, ਉਹਨੇ ਡੁੱਬਣ ਉਤਰ ਕੇ ਡੁੱਬੇ ਉੱਥੇ, ਉਹ ਸਰੀਰ ਦੀ ਕਿਸ਼ਤੀ ਹੈ, ਛੱਡੇ ਕਿਵੇਂ ਉਹ ਨੂੰ, ਚੜੇ ਕਾਹਦੇ ਵਿੱਚ, ਜਿਹਦਾ ਜਹਾਜ਼ ਮਿਲ ਜਾਂਦਾ ਉਹ ਪਲੈਟਫਾਰਮ ਆ ਜਾਂਦਾ, ਗੱਡੀ ਛੱਡ ਦਿੰਦਾ, ਗੱਡੀ ਰੁਕ ਜਾ ਪਲੈਟਫਾਰਮ ਆ ਜਾ, ਉਹ ਚੱਲਦੀ ਗੱਡੀ ਨੂੰ ਛਾਲ ਮਾਰ ਦੇਵੇ,
ਚਲਦੀ ਗੱਡੀ ਚੋਂ ਕੌਣ ਛਾਲ ਮਾਰਦਾ? ਇਹ ਤਾਂ ਚਲਦੀ ਗੱਡੀ ਚੋਂ ਕਹਿੰਦੇ ਨੇ ਜੋਗੀ ਮਾਰਦੇ ਛਾਲ, ਖੂਹ ਛਾਲ ਮਰਾ ਦਿੰਦੇ ਤੇ ਉੱਥੇ ਕਾਸ਼ੀ ਚਲਦੀ ਗੱਡੀ ਚੋਂ ਉਹ ਬਚੂਗਾ ਫਿਰ ਉਹ ਮਰੂਗਾ ਹੀ ਉਹ। ਸੱਜ ਬਾਵੇਂ ਦਾਹਣੇ ਬਿਕਾਰਾ, ਬਾਵੇਂ ਦਾਹਣੇ ਬਿਕਾਰਾ, ਸੱਜੇ ਔਰ ਖੱਬੇ ਪਾਸੇ ਦੇ ਦੋਹਾਂ ਦੇ ਬਿਕਾਰ ਛੱਡ, ਮਨ ਆਪਣੀ ਹੁਣ ਛੱਡੇ ਇਹ ਆਪਣੀ ਮੈਂ ਛੱਡੇ। ਹਰ ਮੈਂ ਹੁੰਦੀ ਹੈ ਮਾਲਕੀ ਦੀ, ਮੈਂ ਇਹਦੇ ਨਾਲ ਮੇਰਾ ਜੁੜਿਆ ਹੋਇਆ ਸੰਸਾਰ ਦੇ ਵਿੱਚ, ਉਹ ਮਾਲਕੀ ਹੈ ਮਨ ਦੀ ਬਣਾਈ ਹੋਈ ਆਪਣੀ, ਇਹ ਮਾਲਕੀ ਛੱਡ ਦੇਵੇ ਮੇਰਾ ਮੁਜਬੇ ਕੁਛ ਨਹੀਂ, ਕੁਛ ਨਹੀਂ ਜੋ ਕੁਛ ਹੈ ਸੋ ਅੰਦਰਲੇ ਨੂੰ ਕਹਿਣਾ ਹੈ। ਮੈਂ ਤਾਂ ਜੋਤ ਵੀ ਤੇਰੀ ਹੋਈ ਹੈ, ਜਿਹੜੀ ਮੈਂ ਜੋਤ ਰੂਪ ਉਹ ਵੀ ਤੇਰੀ ਹੈ, ਜੋ ਕੁਛ ਹੈ ਸੋ ਤੇਰਾ। ਪਰਮੇਸ਼ਰ ਨੂੰ ਨੀ ਕਹਿ ਰਿਹਾ, ਇਹਨੂੰ ਕਹਿ ਰਿਹਾ ਆਪਣੇ ਅੰਦਰਲੇ ਨੂੰ, ਆਪਣੇ ਮੂਲ ਨੂੰ ਕਹਿ ਰਿਹਾ। ਤੇਰਾ ਤੁਝਕੋ ਸੌਂਪਤੇ ਕਿਆ ਲਾਗੇ ਮੇਰਾ, ਹੁਣ ਕੋਈ ਟਾਹਣੀ ਕਹਿ ਮੈਂ ਵੱਖਰੀ ਹੋਈ ਹਾਂ, ਮੇਰੀ ਹੁੰਦ ਵੱਖਰੀ ਹੈ, ਵਿੱਚ ਤੋਂ ਉਹਦੀ ਵੱਖਰੀ ਹੁੰਦ ਹੈ, ਮੂਲ ਦੇ ਨਾਲ ਜੁੜੀ ਹੋਈ ਹੈ। ਹਾਂ ਇੱਕ ਵਿਰਸ਼ ਹੈ, ਮੂਲ ਹੈ ਤਾਂ ਵਿਰਸ਼ ਹੈ, ਸਾਰਾ ਵਿਰਸ਼ ਇੱਕੋ ਹੀ ਹੈ ਨਾ। ਇਹ ਟਾਹਣੀ ਵੱਖਰੀ ਬਣਦੀ ਹੈ ਮੂਲ ਨੂੰ ਛੱਡ ਕੇ, ਮੂਲ ਨੂੰ ਛੱਡ ਕੇ ਦੀ ਹੁੰਦ ਨਹੀਂ ਹੈ, ਜਿੱਥੋਂ ਪੈਦਾ ਹੋਈ ਹੈ ਉਹੀ ਇਹਦੀ ਹੋਂਦ ਹੈ। ਬਾਵੇਂ ਦਾਣੇ ਬੇਕਾਰਾ, ਹਰ ਪਦ ਦ੍ਰਿੜ ਕਰ ਰਹੀ ਹੈ, ਹਰ ਪਦ ਦ੍ਰਿੜ ਕਰ ਰਹੀ ਹੈ, ਬਸ ਹਰ ਪਦ ਹੈ ਇਹ, ਆਪੇ ਹਰ ਹੈ, ਹਰ ਪਦ ਨੂੰ ਦ੍ਰਿੜ ਕਰ ਲੈ, ਆਪੇ ਹਰ ਹੈ ਤੂੰ। ਫਿਰ ਜਿੰਨਾ ਚਿਰ ਜਿਹੜੀ ਬੁੱਧੀ ਹਰ ਨੂੰ ਹੋਈ ਹੋਈ ਹੈ ਨਾ, ਮਾਰੀ ਹੋਈ ਹੈ, ਉਨਾ ਚਿਰ ਤੈਨੂੰ ਇਹ ਪਤਾ ਨੀ ਮੈਂ ਹਰ ਹਾਂ। ਹਰ ਕਾਹਦੇ ਆਏ, ਹਰ ਹੁੰਦਾ ਕੀ ਹੈ? ਆ ਜਿੰਨੀਆਂ ਦਿਹਾਂ ਨੇ ਇਹਦੇ ਮਿਲਣਾ ਹਰੀਆਂ ਹੁੰਦੀਆਂ ਨੇ, ਮੱਟੀ ਦਾ ਪੁਤਲਾ ਕਾਹਦੇ ਰਜਦਾ? ਇਹਦੀ ਘਰਾਂ ਮਾਰ ਨੂੰ ਰਜਦਾ। ਆ ਮਿੱਟੀ ਦਾ ਜਿਹੜਾ ਪੁਤਲਾ ਹੈ, ਨੱਚਦਾ ਹੈ, ਦੇਖੇ ਦੌੜੇ ਦੌੜਿਓ ਫਿਰਦਾ ਹੈ, ਸੁਣਦਾ ਇਹਨੂੰ ਦੀਦਾ, ਕਿਹਦੀ ਕਰਾਮਾਤ ਹੈ? ਜਿਹਦੀ ਕਰਾਮਾਤ ਹੈ ਉਹੀ ਹਰ ਹੈ। ਹਰ ਛੋਟਾ ਹੁੰਦਾ ਪਰਮੇਸ਼ਰ ਵੱਡਾ ਹੁੰਦਾ, ਹਰ ਪਰਮੇਸ਼ਰ ਨਹੀਂ ਹੁੰਦਾ, ਹਰ ਗੁਰ ਹੁੰਦਾ, ਹਰ ਹਰ ਗੁਰ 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 ਹਰ ਹਰ, ਬਸ ਹਰ ਗੁਰ ਤੱਕ ਸੀਮਤ ਹੈ। ਜਿਹੜਾ ਗੁਰ ਹੈ ਨਾ ਉਹੀ ਹਰ ਹੈ, ਪਰਮੇਸ਼ਰ ਨਹੀਂ ਹੁੰਦਾ ਹਰ। ਹਾਂ ਪਰਮੇਸ਼ਰ ਜਦ ਉੱਗਦਾ ਹੈ ਫਿਰ ਬਣ ਜਾਂਦਾ, ਪੇੜ ਪੇੜ ਬੀਜੇ ਬਣਦਾ, ਪੇੜ ਬੀਜੇ ਬਣਦਾ, ਪਰ ਪੇੜ ਜਦ ਬਣਦਾ ਜਦ ਹੋਰ ਗੱਲ ਹੈ, ਜਿੰਨਾ ਚਿਰ ਬੀਜ ਹੈ ਹੋਰ ਗੱਲ ਹੈ। ਹਰ ਬੀਜ ਰੂਪ ਚ ਹੈ, ਫਿਰ ਰੂਪ ਚ ਨਹੀਂ ਹੈ। ਬੀਜ ਬਣਨਾ ਇਹ ਠੀਕ ਹੈ, ਜਾਂ ਬੀਜ ਪੇੜ ਬਣ ਗਿਆ ਹੋਰ ਗੱਲ ਹੈ, ਜਿੰਨਾ ਚਿਰ ਬੀਜ ਬੀਜ ਹੈ ਹੋਰ ਗੱਲ ਹੈ। ਕਹਿੰਦੇ ਉਹਨੂੰ ਵੀ ਕਲਕੇ ਆ, ਪੌਦੇ ਨੂੰ ਵੀ ਕਲ ਕੇ ਕਹਿੰਦੇ ਆ, ਬੀਜ ਨੂੰ ਵੀ ਕਲ ਕਹਿੰਦੇ, ਗੱਲ ਠੀਕ ਹੈ ਕਹਿ ਦਿੰਦੇ, ਪਰ ਪੌਦਾ ਹੋਰ ਗੱਲ ਹੈ, ਬੀਜ ਹੋਰ ਗੱਲ, ਦੋਵਾਂ ਦੇ ਵਿੱਚ ਫਰਕ ਹੈ। ਬੀਜ ਉਨਾ ਕੇ ਰਹਿੰਦਾ, ਕੋਈ ਖੁਰਾਕ ਲੈ ਨਹੀਂ ਰਿਹਾ, ਬਣ ਨਹੀਂ ਰਿਹਾ, ਭੁੱਖ ਪਿਆਸ ਹੈ ਨਹੀਂ, ਉਦੋਂ ਭੁੱਖ ਪਿਆਸ ਜਾਗ ਪੈਂਦੀ ਹੈ, ਫਿਰ ਪੌਦੇ ਨੂੰ ਭੁੱਖ ਪਿਆਸ ਹੈ, ਉਹਦਾ ਉਹਦੇ ਚ ਬੜਵਾਲ ਹੈ, ਪੌਦੇ ਚ ਵਾਧਾ, ਉਹ ਦੋਹਾਂ ਦੇ ਵਿੱਚ ਫਰਕ। ਹਾਂਜੀ ਕਹੋ ਕਬੀਰ, ਗੁੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀ ਹੈ? ਕਬੀਰ ਕਹਿੰਦਾ ਹੁਣ ਲੋਕਾਂ ਨੂੰ ਪਤਾ ਨੀ, ਉਹਨੂੰ ਪਤਾ ਲੱਗ ਗਿਆ, ਐ ਸਮਝ ਲਓ ਗੁੰਗੇ ਨੇ ਗੁੜ ਖਾ ਲਿਆ, ਇਹਨੇ ਬੁੱਝ ਲਿਆ, ਬੁੱਝਣ ਦਾ ਮਤਲਬ ਗੁੰਗੇ ਨੇ ਗੁੜ ਖਾ ਲਿਆ, ਗੱਲ ਤਾਂ ਬੁੱਝੀ ਹੈ। ਜੇ ਹੁਣ ਕੋਈ ਪੁੱਛੂਗਾ ਦੱਸੂਗਾ ਕੀ? ਦੱਸਣ ਵਾਲੀ ਗੱਲ ਇਹ ਬੜੀ ਮੁਸ਼ਕਲ ਹੈ, ਦੱਸਣ ਵਾਸਤੇ ਵਾਸਤੇ ਲਫ਼ਜ਼ ਲਿਆਉਣੇ ਜਿਹੜੇ ਨੇ, ਜਿਹਦੀ ਮਰਜ਼ੀ ਵਿਆਖਿਆ ਕਰ ਲਓ, ਅਕੱਥ ਕਥਾ, ਫਿਰ ਕਹਿੰਦੇ ਅਕੱਥ ਕਥਾ ਹੈ, ਇਹ ਅਕੱਥ ਕਥਾ ਨਿਰਾਲੀ ਹੈ, ਇਹ ਕਥਨ